चूल्हे दे विच गोया लाया ना ते इन्ना तो है तू हो गया ते देखो पूरा किचन तू है ना भर गया। बिस्मिल्लाहिर्रहमानिर्रहीम, अस्सलाम वालेकुम। उम्मीद कर दी मेरे भैन भरा ठीक होंगे, अल्हम्दुलिल्लाह से भी ठीक है। अल्लाह पाक तन खुश रखे, आबाद रखे। जी आज हम लोग शुरू कर दें अज असि अपने प्यारे जे किचन कच्चे किचन दे विच ना पहला नाश्ता करन लगे हैं, तो बड़ा मजेदार है। नाल पराठा अचार नाल अंडा नाल चाय, किन्ना मजेदार नाश्ता है। ਬਾਹਰ ਨਾ ਕਬਾੜਾ ਲਾਇਆ ਸੀ ਤੇ ਕਾਫੀ ਜਣੇ ਨੇ ਕੋਈ ਦੱਸੋ ਪਲਾਸਟਿਕ ਇਕੱਠੀ ਹੋਈ ਸੀ ਬੋਤਲਾਂ ਵਗੈਰਾ ਸੀ, ਮੈਂ ਕਿਹਾ ਚਲੋ ਨਾ ਵੇਚ ਦਿੰਦੀ ਹਾਂ ਕਬਾੜਾ ਦੇ। ਇੱਕ ਆ ਜਿਹੜੀ ਪਰਾਤ ਦੀ ਫੜੀ ਦੀ ਹੱਥ ਵਿੱਚ ਨਾਲੇ ਇੱਕ ਗੱਟੂ ਭਰਿਆ ਹੋਇਆ ਵਾ, ਤੇ ਹੁਣ ਦੇਖਦੇ ਹਾਂ ਕਿੰਨੇ ਬਣਦੇ ਆ। ਪਿਛਲੀ ਵਾਰੀ ਤੇ 120 ਰੁਪਏ ਬਣੇ ਸੀ। ਬਾਹਰ ਨਾ ਕਬਾੜਾ ਆਇਆ ਸੀ, ਕਬਾੜਾ ਕਹਿੰਦੇ ਕਹਿੰਦਾ ਵੀ ਜ਼ੈਤੂਨ ਦਾ ਤੇਲ ਹੈਗਾ, ਤੇ ਮੈਂ ਕਿਹਾ ਹੈਗਾ ਵਾ, ਤੇ ਫਿਰ ਨਾ ਅੰਮਾ ਜੀ ਕੋਲੋਂ ਪੁੱਛ ਕੇ ਤੇ ਫਿਰ ਅੰਮਾ ਜੀ ਦਾ ਕਿਉਂਕਿ ਤੇਲ ਆ, ਫਿਰ ਅੰਮਾ ਜੀ ਡਾਂਟੂਗੇ, ਤੇ ਇਸ ਲਈ ਮੈਂ ਕਿਹਾ ਚਲੋ ਪਾ ਕੇ ਨਾ ਦਿੰਦੀ ਥੋੜ੍ਹੇ ਜਿਹੇ। ਅੰਮਾ ਜੀ ਨੂੰ ਫੋਨ ਕੀਤਾ ਤੇ ਫਿਰ ਇਜਾਜ਼ਤ ਮਿਲੀ ਹੈ। ਆ ਲੈ ਲਓ ਆਪਣੇ ਘਰ। ਰਾਤੀ ਇੰਨੀ ਹਨੇਰੀ ਆਈ, ਇੰਨੀ ਹਨੇਰੀ ਆਈ ਨਾ ਕਿ ਹਰ ਸ਼ਹਿ ਚੁੱਕ ਕੇ ਇੱਧਰ ਦੀ ਉੱਧਰ ਮਾਰੀ, ਤੇ ਮੈਂ ਸੋ ਰਹੀ ਸੀ ਕਮਰੇ ਦੇ ਵਿੱਚ ਨਾ, ਤੇ ਜਿਹੜੀ ਪਰਾਤ ਨੇ ਸਾਡੀ ਵੱਡੀ ਸਾਡੀ ਬਾਰੀ ਦੇ ਨਾਲ ਖੜੀ ਕੀਤੀ, ਉਹ ਇੱਕ ਦਮ ਜਦੋਂ ਡਿੱਗੀ ਨਾ ਠੱਕ ਦੀ ਆਵਾਜ਼ ਆਈ, ਇੱਦਾਂ ਲੱਗੇ ਜਿਵੇਂ ਢੋਲ ਵੱਜਿਆ ਹੁੰਦਾ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਭੱਜ ਕੇ ਬਾਹਰ ਨਿਕਲੀ ਤੇ ਹਰ ਸ਼ਹਿ ਇੱਧਰ ਉੱਧਰ ਹੋਈ ਪਈ। ਤੇ ਤੁਸੀਂ ਹਨੇਰੀ ਦੇਖੀ ਕਿ ਨਹੀਂ? ਕੋਈ ਲੋਕ ਸੁੱਤੇ ਹੋਣੇ ਆ ਤੇ ਕੁਛ ਜਾਗ ਰਹੇ ਹੋਣੇ ਆ, ਸਾਨੂੰ ਹਨੇਰੀ ਵੀ ਦਿਖਾ ਦਿੰਦੇ। ਰਾਤੀ ਇੰਨੀ ਹਨੇਰੀ ਚੱਲੀ ਆ ਨਾ ਕਿ ਐਡਾ ਵੱਡਾ ਗਮਲਾ ਵਜ਼ਨ ਨਹੀਂ ਸੀਗਾ ਤੇ ਇਹ ਵੀ ਡਿੱਗ ਗਿਆ। ਇੰਨਾ ਸ਼ੁਕਰ ਹੈ ਕਿ ਇਹਨਾਂ ਟੁੱਟਣ ਤੋਂ ਬਚ ਗਿਆ ਬਸ। ਆ ਜਿਹੜੀ ਬਰਾਤ ਨਾ ਸਾਡੀ, ਇਹ ਤਾਂ ਵਾਰ ਵਾਰ ਡਿੱਗਦੀ ਵੀ, ਇਹਦੇ ਖੜਕੇ ਦੀ ਵਜ੍ਹਾ ਤਾਂ ਮੇਰੀ ਨੀਂਦ ਉੱਠੇ ਨੀਂਦ ਉੱਠੀ, ਉੱਠ ਕੇ ਤਾਂ ਦੇਖਿਆ ਤਾਂ ਬਾਹਰ ਹਨੇਰੀ ਇੰਨੀ ਹੋਈ, ਸੋ ਕੁਛ ਸ਼ਹਿਰ ਨਜ਼ਰ ਨਹੀਂ ਆਉਂਦੀ ਸੀ।
चलो ये समझो कि अलार्म आ जो तो नेरी आओगी खड़के अगर ठा करके तो समझो अख खोल गई पता चल गया भी नेरी आ गई। माशाला जी जो कान दूसरा बांस ने असं लगा दिता वा तो हूँ जो इतने ना कान की शटर जरा हों वो लगावे तो ताकि ना कचरा वगैरह अंदर ना जाए तो सर्दी तो भी बचत हो जाएगी। तो ये उपर जी हम खाली जगह जी उपर आई है तो असं लावे डिजाइनिंग करा अलहमदुल्ला जी इमरान भी कम तो आना ले तो मैं जल्दी ना हांडी हांडी रोटी कर लैनी है ताकि आ खाना जो आना ना कम तो खाना पक गया। तो जी अलहमदुल्ला जी बांस तो लगाया ही सीगा तो नाल ना मैं अपना जो छोटा गमला सी मैं लगा दिता ताकि ना सोहना लगे इधर फुला जीना का सोन कि लग रहा हूँ लग्या किचन हम मैं इधर खाना बनाऊंगी नाल मैं खुद भी देखूंगी। काफ़ी मेरी भैन भरा जो कमेंट करते कि ना तुम ना खाना नहीं खाते बनाते नहीं है तो असं खाना बनाई दा भी है तो खाई दा भी है। मैं बना रही हूँ चने की दाल सालन बनाने बना के रोटी बना के बह के थोड़े सामने ना खाने थोड़े शेयर कर दी। अदरक लसन जरा ना मैं धो छिल के दूसरा कट के सुा के धो के सुा लिया वा फिर मैं इन डब्बी च पाक रखिया ताकि ना यह खराब ना हो ना सौखा आसानी काम हो जाता ना जो मतलब कि हांडी बनानी हो तो ज़्यादा टाइम लगता। हांडी नू ना हले देर वा तो मैं चलो इमरान भी आने वाले ना इतने केले पे से मैं चलो जल्दी ना मिल्क शेक बना लैनी है बनाना मिल्क शेक ताकि जिदा ही आने गिलास पाल के पेश अगे कर दूंगी। मेरे दोस्त कह रही है कि पता नहीं अपने वास्ते मी अम्मी वास्ते बनानी है मेरे वास्ते नहीं आप ही थोड़े वास्ते भी बनावांगे आप तीन बंदे हैं तो तीन गिलास बनावांगे मजे नाल पीवांगे। अलहमदुल्ला जी प्याज ब्राउन हो गए हैं जल्दी ना अजय लोई की जगह तो मैं इदा चम्मच इस्तेमाल कर रही हूँ। माशाल्लाह जी माशाल्लाह बेगम साहबा ने कि जी कह जी इमरान आएंगे तो उन्होंने मिल्क शेक पियावांगी दुध तकेला बाद है तो इनू बना भी लो बेगम थोड़ी जी इधर भी तकलीफ कर ले ताकि मैं कुछ पेट दे जाएगा तो कुछ भूखे पेट काम नहीं होता मुझसे मोटू पतलू वाला डायलॉग मेरे को आएगा की कहना मोटू पतलू पतलू तू जल्दी मेन केले का गिलास एक भर दे बनाना हाँ बनाना बनाएंगी तो पीवांगा। माशाल्लाह जी माशाल्लाह बेगम साहबा सॉरी एक कमेंट आया से कि तुसी बेगम साहबा कहना तो असी वीडियो नहीं देखनी मैं बेगम साहबा नहीं कहना सिर्फ बेगम कहना है बेगम ए तू लगाया या बाजी ने मैं
वैसे बड़ा अच्छी टकनीक है तेरी, बांस ऊपर मैं लगा के गया सी ते बेगम ने आ ला दिता। माशाल्लाह जी फुल गुलाब दा भी निकल आया साडा। माशाल्लाह जी माशाल्लाह, बेगम ने तो ऐ छाबे भी रोटियां इत्थे ला दिते, छाबे भी ला दिते। हाँ जी, ते रोटी आपां हत्थां ते रख के खानी, रोटी वैसे दूजी छाबी है, वो एक छाबी है, अच्छा एक प्लास्टिक दी भी है। ये किन्ने के आला? ये भी मेरी साइंस तेरी है। हाँ चलो छेती छेती हुण हांडी ते जोर दे ले। बनाना मिल्क शेक ग्लास बहुत शुक्रिया बेगम साहब, ये ठंडा ही नहीं मिलता, तू ओवन गर्म करके लाई है? नहीं बर्फ आई है फिर हांडी वाले ते जो होगी। हाँ तो फिर फायदा की ये पीण, ये ठंडा पीण दा होंदा है। ਦੁਪਹਿਰ ਦਾ ਖਾਣਾ ਜਿਹੜਾ ਨਾ ਅੱਜ ਮੈਂ ਪਹਿਲੀ ਵਾਰੀ ਆਪਣੇ ਕੱਚੇ ਕਿਚਨ ਦੇ ਵਿੱਚ ਬਣਾਇਆ ਵਾ, ਤੇ ਨਾਲੇ ਨਾ ਦੂਸਰਾ ਕਿ ਬਾਹਰ ਜਿਹੜਾ ਪਹਿਲੇ ਬਣਾਉਂਦੀ ਸੀ ਤੇ ਧੁੱਪ ਗਰਮੀ ਤੇ ਸੇਕ ਹੁੰਦਾ ਸੀ ਤੇ ਮੱਤ ਮਾਰੀ ਜਾਂਦੀ ਸੀ, ਹੁਣ ਜਿਹੜਾ ਨਾ ਸਕੂਨ ਦੇ ਨਾਲ ਨਾ ਮਿੱਟੀ ਪੈਂਦੀ ਨਾ ਇਹ ਹਵਾ ਨਾਲ ਆਗ ਨੂੰ ਕਿੱਧਰ ਜਾਂਦੀ ਹੈ। ਹਾਂਡੀ ਤੇ ਮੈਂ ਉੱਪਰ ਦਮ ਦੇ ਦਿੱਤਾ ਰੱਖ ਦਿੱਤੀ ਹੈ ਤੇ ਮੈਂ ਕਿਹਾ ਚਲੋ ਬਰਤਨ ਜਿਹੜੇ ਨੇ ਧੋਣ ਵਾਲੇ ਉਹ ਧੋ ਲੈਂਦੇ ਹਾਂ। बिस्मिल्लाहिर्रहमानिर्रहीम। माशाल्लाह जी सालन तो रेडी हो गया, पर एक ही चीज़ का ना अफसोस है कि धनिया जरा नवे बनाने किया नहीं है कि आंदे फिर ले आई, हूँ फिर जाना पड़ा बाजार, तो इस वास्ते मैं कि चलो यार की नहीं पाने अगली बारी पावे। यह कि माशाल्लाह सालन जरा ने जबरदस्त धनिया पाया ना तो कमाल सालन। ਮਾਸ਼ਾਅੱਲਾ ਜੀ ਦਾਲ ਤੇ ਬਣ ਗਈ ਆ ਤੇ ਮੈਂ ਕਿਹਾ ਚਲੋ ਨਾ ਹੁਣ ਮਜ਼ੇਦਾਰ ਲੱਗਣ ਦੇ ਹੀ ਦੇਖ ਕੇ ਤੇ ਕੋਈ ਥੋੜਾ ਖਾ ਲੈਣੀ ਆ, ਨਹੀਂ ਕੱਟ ਚੈੱਕ ਕਰਦੀ ਕਿਦਾਂ ਦੀ ਬਣੀ। ਬਿਸਮਿਲ੍ਲਾਹ ਮਾਸ਼ਾਅੱਲਾ ਜੀ ਮਾਸ਼ਾਅੱਲਾ, ਬੇਗਮ ਸਾਹਿਬ ਪਾਕ ਦੇ ਮੈਂ ਚੈੱਕ ਕਰਾਂ। ਬਿਸਮਿਲ੍ਲਾਹ ਛੇਤੀ ਦੇ ਛੇਤੀ, ਮੈਂ ਪਹਿਲੇ ਚੈੱਕ ਕਰਨੀ, ਪਹਿਲੇ ਤੂੰ ਐਵੇਂ ਚੈੱਕ ਕਰਨੀ ਹੈ। ਹਾਂਜੀ ਕੋਈ ਚੀਜ਼ ਘਰ 'ਚ ਪੱਕੀ ਉਹਨੂੰ ਤਾਂ ਮਰਦ ਚੈੱਕ ਕਰਦੇ ਆ, ਫੈਸਲਾ ਮਰਦ ਕਰਦਾ ਆ ਕਿ ਇਹ ਚੀਜ਼ ਅੱਛੀ ਆ ਜਾਂ ਮਾੜੀ ਆ। ਅੱਛਾ ਹਾਸੀਆਂ ਖੇਡੀਆਂ, ਚੱਲ ਦਿਖਾ। ਮਾਸ਼ਾਅੱਲਾ ਮਾਸ਼ਾਅੱਲਾ ਜੀ, ਜਾਲ ਦਾਲ ਦਾ ਸ਼ਕਲ ਤਾਂ ਅੱਛੀ ਲੱਗ ਰਹੀ ਹੈ, ਬਾਕੀ ਹੁਣ ਖਾਵਾਂਗੇ ਤਾਂ ਪਤਾ ਲੱਗੂ। ਚੁੱਲ੍ਹੇ ਦੇ ਵਿੱਚ ਗੋਹਾ ਲਾਇਆ ਨਾ ਤਾਂ ਇੰਨਾ ਧੂੰਆਂ ਧੂੰਆਂ ਹੋ ਗਿਆ ਤੇ ਦੇਖੋ ਪੂਰਾ ਕਿਚਨ ਧੂੰਏ ਨਾਲ ਭਰ ਗਿਆ। ਮਾਸ਼ਾਅੱਲਾ ਜੀ ਦੁਪਹਿਰ ਦੇ ਖਾਣੇ ਦੇ ਵਿੱਚ ਬਹੁਤ ਹੀ ਮਜ਼ੇਦਾਰ ਦਾਲ ਬਣੀ ਆ ਤੇ ਨਾਲ ਹੁਣ ਮੈਂ ਬਣਾ ਲੱਗੀ ਗਰਮ ਗਰਮ ਰੋਟੀ, ਤੇ ਕਿੰਨੇ ਕਿੰਨੇ ਮੇਰੇ ਭਰਾ ਭਰਾ ਰੋਟੀ ਖਾਣੀ ਆ ਤੇ ਆ ਜਾਓ। ਚਿਪਸ ਵੇਚਣ ਵਾਲਾ ਆਇਆ ਤੇ ਕਹਿੰਦਾ ਕਿ ਮੁਰਗੀ ਦੇ ਪਾਵੇ ਤੇ ਮੱਛੀ ਦੇ ਪਾਵੇ, ਮੱਛੀ ਦੇ ਪਾਵੇ ਕਿਹੜੇ ਹੁੰਦੇ ਮੈਨੂੰ ਦੱਸ। ਲਓ ਜੀ ਚਿਪ ਸਾਰੇ ਨੂੰ ਸੁਣ ਕੇ ਤੇ ਨਾਲ ਹੀ ਪਤੀਸੇ ਵਾਲਾ ਵੀ ਆ ਗਿਆ, ਕਹਿੰਦਾ ਮੇਰਾ ਪਤੀਸਾ ਲੈ ਲਓ, ਕਹਿੰਦਾ ਮੇਰੀ ਚਿਪਸ ਲੈ ਲਓ। ਮਾਸ਼ਾਅੱਲਾ ਜੀ ਗਰਮਾ ਗਰਮ ਰੋਟੀਆਂ ਤਿਆਰ। ਮਾਸ਼ਾਅੱਲਾ ਜੀ ਖਾਣਾ ਤਿਆਰ ਹੋ ਗਿਆ ਵਾ, ਦੁਪਹਿਰ ਦਾ ਤੇ ਇਮਰਾਨ ਨੂੰ ਖਾਣਾ ਹੁਣ ਦਿੰਦੇ ਆ ਤਾਂ ਕਿ ਖਾਣਾ ਖਾ ਕੇ ਫਿਰ ਦੁਬਾਰਾ ਕਹਿੰਦੇ ਸੀ ਕੰਮ ਤੇ ਦੁਬਾਰਾ ਜਾਣਾ, ਕਿਉਂਕਿ ਅੱਜ ਨਾ ਕਹਿੰਦੇ ਕੰਮ ਜ਼ਿਆਦਾ ਸੀ। ਅਲਹਮਦੁਲਿਲਾ ਜੀ ਦੁਪਹਿਰ ਦਾ ਖਾਣਾ ਜਿਹੜਾ ਖਾ ਰਿਹਾ ਵਾ ਤੇ ਹੁਣ ਮੈਂ ਕਿ ਸਾਨੂੰ ਜਿਹੜਾ ਨਾ ਕੱਢ ਕੇ ਬਰਤਨ 'ਚ ਦੂਸਰੇ 'ਚ ਰੱਖ ਲੈਂਦੀ ਹਾਂ, ਇਹ ਬਰਤਨ ਜਿਹੜੇ ਨਾ ਧੋ ਕੇ ਅਤੇ ਪੋਚਾ ਲਗਾ ਕੇ ਨਾ ਰੱਖ ਦਿੰਦੀ।
ਉਦੋਂ ਟੰਗ ਦੇ ਦਿੱਤਾ ਸੀ ਉਹ ਸੋਹਣਾ ਲੱਗਣ ਦਿਆ ਸੀ ਪਰ ਜਿਹੜਾ ਇਹਦੇ ਉੱਪਰ ਮਿੱਟੀ ਲੱਗੀ ਸੀ ਨਾ ਉਹ ਬੁਰੀ ਲੱਗਣ ਦੀ ਸੀ ਇਸ ਲਈ ਮੈਂ ਕਿਹਾ ਚਲੋ ਇਹਨੂੰ ਨਾ ਸਾਫ਼ ਕਰ ਦਿੰਦੀ ਤਾਂ ਕਿ ਸੋਹਣੀ ਲੱਗੇ। ਤਿੰਨ ਪਰਦੇ ਤੇ ਲੱਗੇ ਹੋਏ ਸੀ ਪਹਿਲੇ ਦੋ ਕਮਰੇ ਸੀ ਤੇ ਇੱਕ ਵਾਸ਼ਰੂਮ ਵੀ ਲੱਗਾ ਸੀ ਹੁਣ ਜਿਹੜਾ ਚੌਥਾ ਪਰਦਾ ਨਾ ਇਹ ਮੈਂ ਸੋਚਿਆ ਕਿ ਬਾਹਰਲੇ ਦਰਵਾਜ਼ੇ ਅੱਗੇ ਲਾ ਦੂੰ। ਇਮਰਾਨ ਵੀ ਕੰਮ ਤੋਂ ਆ ਗਏ ਸੀ ਮੈਂ ਕਿਹਾ ਚਲੋ ਇਮਰਾਨ ਕਹਿੰਦੀ ਕਿ ਇਹਨਾਂ ਪਰਦਾ ਲਗਾ ਦੇਣ ਤਾਂ ਕਿ ਇਹਨਾਂ ਦਰਵਾਜ਼ਾ ਖੁੱਲ੍ਹਾ ਹੁੰਦਾ ਨਾ ਤਾਂ ਫਿਰ ਸਾਹਮਣੇ ਸਾਰਾ ਨਜ਼ਰ ਆਉਂਦਾ ਵਾ ਅਤੇ ਚਲੋ ਪਰਦਾ ਲੱਗੇਗਾ ਤਾਂ ਪਰਦੇ ਦੀ ਵੇਅ ਤਾਂ ਉਹਨਾਂ ਬੱਚਤ ਹੋ ਜਾਂਦੀ ਅਤੇ ਨਾਲੇ ਮੈਂ ਤਾਂ ਕੁਰਸੀ 'ਤੇ ਚੜ੍ਹ ਕੇ ਲਾਉਣਾ ਨਹੀਂ ਹੈਗਾ ਹੋਰ ਮੈਂ ਡੇਗ ਕੇ ਸੱਟ ਲਵਾਂਗੀ ਇਸ ਲਈ ਇਮਰਾਨ ਨੇ ਕਹਿੰਦੀ ਇੱਕ ਲਗਾ ਦੇ। ਇਮਰਾਨ ਨਾ ਬਾਹਰ ਦੀ ਜਾ ਕੇ ਨਾ ਕਿੱਲ ਲਗਾ ਰਹੇ ਇੱਧਰ ਵੀ ਸੈੱਟਾਂ 'ਤੇ ਕਿਉਂਕਿ ਨਾ ਫਿਰ ਸਾਹਮਣੇ ਨਾ ਬੁਰੇ ਲੱਗ ਜਾਂਦੇ ਸੀ ਸੈੱਟਾਂ ਤਾਂ ਲੱਗੇ ਹੋਣਗੇ ਨਹੀਂ ਤਾਂ ਮਹਿਸੂਸ ਨਹੀਂ ਹੋਊਗੇ। चलो जी माशाल्लाह बच्चे साढ़े को आए सी कहंदे सी घर देखना देख लिया पुत्र पसंद आया कि नहीं आया तेनू भी पसंद आया चलो जी खुश रहो आबाद रहो होर कुछ चाय पानी बिला तकल्लफ अच्छा चलो ठीक हो गया माशाल्लाह बच्चे जी कहंदे सी जे अंकल असी घर देखना तो मैं चलो ठीक है जी आ जाओ तो मैं लगा रहा सी पर्दा ਅਲਹਮਦੁਲਿਲਾ ਜੀ ਰੱਸੀ ਰਸਲ ਕੇ ਲਗਾ ਕੇ ਰੱਸੀ ਨੇ ਬੰਨ ਦਿੱਤੀ ਅਤੇ ਹੁਣ ਜਿਹੜਾ ਪਰਦਾ ਵਿੱਚ ਪਾ ਦਿੰਦੀ ਹਾਂ ਰੱਸੀ ਦੇ ਤੱਕ ਕੇ ਫਿਰ ਇੱਥੋਂ ਡੰਗ ਦਿੰਦੀ ਹਾਂ। ਅਲਹਮਦੁਲਿਲਾ ਜੀ ਪਰਦਾ ਲਗਾ ਦਿੱਤਾ ਪਹਿਲੇ ਅਸੀਂ ਲਗਾਇਆ ਸੀ ਇੱਦਾਂ ਸਾਹਮਣੇ ਰੱਸੀ ਨਜ਼ਰ ਆ ਰਹੀ ਸੀ ਅਤੇ ਨੀਵਾਂ ਬਹੁਤ ਸੀ ਅਤੇ ਗੰਦਾ ਪਾਣੀ ਛਾਣੀ ਮਤਲਬ ਕਿ ਨਾ ਕਿ ਬਾਰਿਸ਼ ਦਾ ਅਤੇ ਗਿੱਲਾ ਹੋ ਜਾਏ ਖਰਾਬ ਹੋ ਜਾਇਆ ਕਰਨਾ ਸੀ ਅਤੇ ਫਿਰ ਧੋਣਾ ਪਿਆ ਕਰਨਾ ਸੀ ਵਾਰ ਵਾਰ ਇਸ ਲਈ ਨਾ ਅਸੀਂ ਹੁਣ ਥੋੜ੍ਹਾ ਉੱਪਰ ਕਰਕੇ ਰੱਸੀ ਲੈ ਘੁਮਾ ਕੇ ਅਤੇ ਇੱਧਰ ਬੰਨ ਦਿੱਤੀ ਇੱਧਰ ਇੱਕ ਸਾਈਡ ਬੰਨ ਦਿੱਤੀ ਹੈ ਤਾਂ ਕਿ ਪਰਦਾ ਜਿਹੜਾ ਸਾਡਾ ਗੰਦਾ ਵੀ ਨਹੀਂ ਹੋਏਗਾ ਔਰ ਪਰਦੇ ਦਾ ਵੀ ਦਰਵਾਜ਼ਾ ਖੁੱਲ੍ਹਾ ਵੀ ਰਿਹਾ ਤਾਂ ਨਜ਼ਰ ਨਹੀਂ ਆਏਗਾ। ਅੱਜ ਦੇ ਵਲੋਗ ਦਾ ਮੈਂ ਇੱਥੇ ਐਂਡ ਕਰੂੰਗੀ। ਅਮਿਤ ਕਾਜੀ ਮੇਰੇ ਭੈਣ ਭਾਈ ਨੇ ਸਾਡਾ ਅੱਜ ਦਾ ਵਲੋਗ ਪਸੰਦ ਆਇਆ ਕਿ ਸਾਡੇ ਚੈਨਲ ਲਾਈਕ ਕਰੋ ਸ਼ੇਅਰ ਕਰੋ ਸਬਸਕ੍ਰਾਈਬ ਕਰੋ ਔਰ ਆਪਣੀ ਫੈਮਿਲੀ ਨੂੰ ਸ਼ੇਅਰ ਕਰੋ। ਅੱਲਾ ਪਾਕ ਤੁਹਾਨੂੰ ਖੁਸ਼ ਰੱਖੇ ਆਬਾਦ ਰੱਖੇ ਆਪਣਾ ਔਰ ਆਪਣੀ ਫੈਮਿਲੀ ਦਾ ਬਹੁਤ ਜ਼ਿਆਦਾ ਖਿਆਲ ਰੱਖੀ। ਅੱਲਾ ਹਾਫਿਜ਼।